ਅੱਜ ਅਸੀਂ ਗੱਲ ਕਰਾਂਗੇ ਯੂਰੀਨਰੀ ਸਿਸਟਮ ਦੇ ਬਾਰੇ। ਯੂਰੀਨਰੀ ਐਂਡ ਬੋਵਲ ਐਲੀਮੀਨੇਸ਼ਨ ਵੈਰੀ ਇੰਪੋਰਟੈਂਟ ਸਿਸਟਮ। ਯੂਰੀਨਰੀ ਐਂਡ ਬੋਵਲ ਐਲੀਮੀਨੇਸ਼ਨ ਨੂੰ ਸਟੱਡੀ ਕਰਨ ਤੋਂ ਪਹਿਲੇ ਅਸੀਂ ਥੋੜੀ ਜਿਹੀ ਉਹਦੀ ਐਨਾਟਮੀ ਫਿਜ਼ੀਓਲੋਜੀ ਚੈੱਕ ਕਰਾਂਗੇ। ਡਾਇਗਰਾਮ 'ਚ ਤੁਸੀਂ ਦੇਖ ਸਕਦੇ ਹੋ। ਸੋ ਲੈਟਸ ਸੀ ਕਿ ਯੂਰੀਨਰੀ ਸਿਸਟਮ ਜਿਹੜਾ ਆ ਉਹਦੇ ਸਬ ਪਾਰਟਸ ਕੀ ਨੇ। देयर आर किडनीज इन द ह्यूमन बॉडी ਦੇ ਵਿੱਚ ਕਿਡਨੀਜ਼ ਨੇ। ਕਿਡਨੀਜ਼ ਦਾ ਮੇਨ ਫੰਕਸ਼ਨ ਕੀ ਹੈ? ਕਿਡਨੀਜ਼ ਬੀਨ ਸ਼ੇਪਡ ਹੁੰਦੀਆਂ ਨੇ। ਦੋ ਕਿਡਨੀਜ਼ ਅਵੇਲੇਬਲ ਨੇ ਹਿਊਮਨ ਬॉडी ਦੇ ਵਿੱਚ। ਅਗਰ ਇਹਨਾਂ ਦੀ ਐਨਾਟਮੀ ਦੀ ਗੱਲ ਕਰੀਏ ਅਸੀਂ ਤੇ ਐਨਾਟਮੀ ਫਿਜ਼ੀਓਲੋਜੀ ਦੇ ਬਾਰੇ ਡਿਸਕਸ ਕਰਨਾ ਕਿਉਂ ਜ਼ਰੂਰੀ ਹੈ? ਬਿਕਾਜ਼ ਯੂ ਸ਼ੁੱਡ ਨੋ ਕਿ ਇਹਨਾਂ ਦਾ ਸਟਰਕਚਰ ਕਿਵੇਂ ਹੈ। ਕਿਡਨੀਜ਼ ਨੈਫਰੋਨਸ ਦੀਆਂ ਬਣੀਆਂ ਹੁੰਦੀਆਂ ਨੇ ਐਂਡ ਇਹ ਕੀ ਕਰਦੀਆਂ ਨੇ? ਇਹਨਾਂ ਦਾ ਕੰਮ ਕੀ ਹੈ? ਫਲੂਇਡ ਐਂਡ ਇਲੈਕਟ੍ਰੋਲਾਈਟ ਬੈਲੈਂਸ ਕਰਨਾ। ਬੋਡੀ ਦੇ ਵਿੱਚ ਜਿਹੜਾ ਫਲੂਇਡ ਐਂਡ ਇਲੈਕਟ੍ਰੋਲਾਈਟ ਹੈ ਉਹਨੂੰ ਬੈਲੈਂਸ ਕਰਨਾ, ਯੂਰਿਨ ਫਾਰਮੇਸ਼ਨ ਕਰਨੀ। ਕਿਡਨੀਜ਼ ਆਰ ਲਾਈਕ ਮਦਰਸ ਕੀ ਜਦੋਂ ਬੋਡੀ ਦੇ ਵਿੱਚੋਂ ਜਿੰਨੇ ਸਾਲਟਸ ਨੇ, ਜਿੰਨੇ ਐਕਸਟਰਾ ਮਟੀਰੀਅਲ ਆ, ਜਦੋਂ ਉਹ ਯੂਰਿਨ ਦੇ ਵਿੱਚ ਚਲਾ ਜਾਂਦਾ ਤੇ ਇਹ ਉਹਨੂੰ ਰੀਅਬਜ਼ੌਰਬ ਕਰਦੀਆਂ ਨੇ। ਠੀਕ ਹੈ, ਉਹ ਕੋਈ ਵੀ ਚੀਜ਼ ਬਾਹਰ ਨਹੀਂ ਛੱਡਦੀਆਂ, ਸਾਰਾ ਕੁਝ ਇਕੱਠਾ ਕਰੀ ਜਾਂਦੀਆਂ, ਕਲੈਕਟ ਕਰੀ ਜਾਂਦੀਆਂ। ਉਹਨਾਂ ਨੂੰ ਐਵੇਂ ਲੱਗਦਾ ਹੈ ਕਿਡਨੀਜ਼ ਨੂੰ ਕਿ ਕਿਸੇ ਵੀ ਟਾਈਮ ਜ਼ਰੂਰਤ ਪੈ ਸਕਦੀ ਹੈ ਬੋਡੀ ਨੂੰ ਇਹ ਸਾਰੇ ਪ੍ਰੋਡਕਟਸ ਦੀ। ਜਦੋਂ ਫਿਲਟਰੇਸ਼ਨ ਹੋ ਜਾਂਦੀ ਹੈ ਯੂਰਿਨ ਦੇ ਵਿੱਚ ਪ੍ਰੋਡਕਟਸ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੀਅਬਜ਼ੌਰਬ ਕਰ ਲੈਂਦੀਆਂ ਨੇ ਕਿਡਨੀਜ਼। ਐਂਡ ਫਾਈਨਲੀ ਜਿਹੜਾ ਪ੍ਰੋਡਕਟ ਹੁੰਦਾ ਹੈ, ਜਿਹੜਾ ਕਿ ਬਿਲਕੁਲ ਜਿਹਦੀ ਜ਼ਰੂਰਤ ਨਹੀਂ ਆ ਬੋਡੀ ਦੇ ਵਿੱਚ, ਜਿਹੜਾ ਕਿ ਐਕਸਟਰਾ ਪ੍ਰੋਡਕਟ ਆ, ਉਹਨਾਂ ਨੂੰ ਕਿਡਨੀਜ਼ ਬੋਡੀ ਤੋਂ ਬਾਹਰ ਕੱਢ ਦਿੰਦੀਆਂ ਨੇ ਥਰੂ ਦਾ ਯੂਰਿਨ। ਠੀਕ ਹੈ, ਵੇਸਟ ਮਟੀਰੀਅਲ ਯੂਰੀਆ, ਕ੍ਰੈਟਿਨਾਈਨ ਐਂਡ ਯੂਰਿਕ ਐਸਿਡ ਇਹਨਾਂ ਨੂੰ ਇਹ ਰਿਮੂਵ ਕਰਦੀਆਂ ਨੇ ਬੋਡੀ ਚੋਂ। ਐਰੀਥਰੋਪੋਇਟਿਨ ਨੂੰ ਪ੍ਰੋਡਿਊਸ ਕਰਦੀਆਂ ਨੇ। ਵਾਟ ਇਜ਼ ਦ ਮੀਨਿੰਗ ਆਫ ਐਰੀਥਰੋਪੋਇਟਿਨ? ਮੀਨਸ ਆਰਬੀਸੀ ਦੀ ਪ੍ਰੋਡਕਸ਼ਨ ਨੂੰ ਇਹ ਸਟਿਮੂਲੇਟ ਕਰਦੀਆਂ ਨੇ। ਆਰਬੀਸੀ ਰੈਡ ਬਲੱਡ ਸੈਲਸ ਦੀ ਪ੍ਰੋਡਕਸ਼ਨ ਨੂੰ, ਬਲੱਡ ਪ੍ਰੈਸ਼ਰ ਨੂੰ ਇਹ ਰੈਗੂਲੇਟ ਕਰਦੀਆਂ ਨੇ ਵਾਇਆ ਰੈਨਿਨ ਐਂਜੀਓਟੈਂਸਿਨ ਸਿਸਟਮ। ਮੇਰੀ ਇੱਕ ਵੀਡੀਓ 'ਚ ਮੈਂ ਰੈਨਿਨ ਐਂਜੀਓਟੈਂਸਿਨ ਸਿਸਟਮ ਦੇ ਬਾਰੇ ਡਿਟੇਲ ਦੇ ਵਿੱਚ ਸਮਝਾਇਆ ਹੋਇਆ, ਉਹ ਵੀਡੀਓ ਦਾ ਮੈਂ ਲਿੰਕ ਸ਼ੇਅਰ ਕਰ ਦੇਵਾਂਗੀ, ਤੁਸੀਂ ਚੈੱਕ ਕਰ ਲਿਓ। ਵਾਟ ਆਰ ਦ ਯੂਰੇਟਰ? ਯੂਰੇਟਰਸ ਕੀ ਕਰਦੇ ਨੇ? ਇਹ ਕੈਰੀ ਕਰਦੇ ਨੇ ਯੂਰਿਨ ਕਿਡਨੀਜ਼ ਤੋਂ ਬਲੈਡਰ ਦੇ ਵਿੱਚ ਐਂਡ ਬਲੈਡਰ ਚੋਂ ਯੂਰਿਨ ਜਿਹੜਾ ਹੈ ਦੈਨ ਉਹ ਬੋਡੀ ਚੋਂ ਬਾਹਰ ਪਾਸ ਆਊਟ ਹੁੰਦਾ। ਬਲੈਡਰ ਕੀ ਹੈ? ਇਟ ਇਜ਼ ਅ ਹੋਲੋ ਮਸਕੂਲਰ ਆਰਗਨ। ਇਹ ਸਟੋਰ ਕਰਦਾ ਹੈ ਯੂਰਿਨ ਨੂੰ ਐਂਡ ਯੂਰਿਨ ਨੂੰ ਸਟੋਰ ਕਰਨ ਦੀ ਬਲੈਡਰ ਦੀ ਕਪੈਸਿਟੀ ਜਿਹੜੀ ਆ ਉਹ 600 to 1000 ml ਦੀ ਹੁੰਦੀ ਹੈ। ਯੂਰੇਥਰਾ, ਇਟ ਇਜ਼ ਆਲਸੋ ਅ ਪਾਰਟ ਆਫ ਯੂਰਿਨਰੀ ਸਿਸਟਮ ਦਾ ਇੱਕ ਪਾਰਟ ਹੈ। ਯੂਰੇਥਰਾ ਫੀਮੇਲਸ ਦੇ ਵਿੱਚ ਜਿਹੜਾ ਆ ਉਹਦਾ ਜਿਹੜੇ ਲੈਂਥ ਹੈ ਯੂਰੇਥਰਾ ਦੀ ਉਹ 3 to 4 ਸੈਂਟੀਮੀਟਰ ਆ। ਮੇਲਸ ਦੇ ਵਿੱਚ ਜਿਹੜਾ ਯੂਰੇਥਰਾ ਹੈ ਉਸਦੀ ਜਿਹੜੀ ਲੈਂਥ ਆ ਉਹ 18 to 20 ਸੈਂਟੀਮੀਟਰ ਹੁੰਦੀ ਆ। ਫੀਮੇਲਸ ਦੇ ਵਿੱਚ ਯੂਰੇਥਰਾ ਸ਼ਾਰਟ ਹੁੰਦਾ, ਇਸ ਕਰਕੇ ਫੀਮੇਲਸ ਨੂੰ ਯੂਟੀਆਈ ਦਾ ਰਿਸਕ ਜ਼ਿਆਦਾ ਹੁੰਦਾ, ਯੂਰਿਨਰੀ ਟ੍ਰੈਕਟ ਇਨਫੈਕਸ਼ਨ ਦਾ ਰਿਸਕ ਜ਼ਿਆਦਾ ਹੁੰਦਾ ਹੈ। ਐਂਡ ਇਫ ਯੂ ਟਾਕ ਅਬਾਊਟ ਨਾਰਮਲ ਯੂਰੀਨੇਸ਼ਨ ਦੇ ਬਾਰੇ ਗੱਲ ਕਰੀਏ ਤੇ ਨਾਰਮਲ ਯੂਰੀਨੇਸ਼ਨ ਜਿਹੜੀ ਆ ਉਹ 5 to 8 ਟਾਈਮਸ ਪਰ ਡੇ। ਇੱਕ ਹਿਊਮਨ ਬੋਡੀ ਜਿਹੜੀ ਹੈ, ਇੱਕ ਹਿਊਮਨ ਆ ਜਿਹੜਾ ਉਹ ਉਹਦੀ ਯੂਰਿਨ ਦੀ frequency ਜਿਹੜੀ ਆ that is 5 to 8 times per day. It can increase and decrease according to weather also. person ਦੀ ਕੋਈ ਫਿਜ਼ੀਕਲ ਕੰਡੀਸ਼ਨ ਦੇ ਅਕੋਰਡਿੰਗ ਵੀ ਚੇਂਜ ਹੋ ਸਕਦਾ ਹੈ, ਜਿਵੇਂ ਕਿ ਪ੍ਰੈਗਨੈਂਟ ਵੀਮਨ ਜਿਹੜੀਆਂ ਨੇ ਉਹਨਾਂ ਦੇ ਯੂਰੀਨੇਸ਼ਨ ਜਿਹੜੀ ਆ ਉਹ ਵੱਧ ਜਾਂਦੀ ਹੈ। ਅਗਰ ਕਿਸੇ ਨੂੰ ਕੋਈ ਹੋਰ ਵੀ ਪ੍ਰੋਬਲਮ ਆ ਤਾਂ ਵੱਧ ਵੀ ਸਕਦੀ ਹੈ ਔਰ ਘੱਟ ਵੀ ਸਕਦੀ ਹੈ। ਇਹ ਤੁਸੀਂ ਸਾਰਾ ਡਿਸਆਰਡਰਸ ਦੇ ਵਿੱਚ ਦੇਖਦੇ ਹੋ ਜਾਂ ਡਿਫਰੈਂਟ ਕੰਡੀਸ਼ਨਸ ਦੇ ਵਿੱਚ ਦੇਖਦੇ ਹੋ। ਨਾਰਮਲ ਆਊਟਪੁੱਟ ਜਿਹੜੀ ਹੈਗੀ ਆ ਯੂਰੀਨੇਸ਼ਨ ਦੀ ਉਹ 1200 to 1500 ml। ਇੱਕ ਐਡਲਟ ਦੀ ਜਿਹੜੀ ਆ ਉਹ ਨਾਰਮਲ ਯੂਰੀਨੇਸ਼ਨ ਹੁੰਦੀ ਆ ਪਰ ਡੇ ਦੀ 1800 is actually the exact amount. So we will write here 1800. ਨਾਰਮਲ ਯੂਰਿਨ ਦਾ ਕਲਰ ਜਿਹੜਾ ਆ ਉਹ ਪੇਲ ਯੈਲੋ ਹੁੰਦਾ ਆ। ਇਟ ਇਜ਼ ਕਲੀਅਰ ਔਰ ਸਪੈਸਿਫਿਕ ਗ੍ਰੈਵਿਟੀ ਜਿਹੜੀ ਆ ਯੂਰਿਨ ਦੀ that you should know, ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, that is 1.010 to 1.025। yes, normal pH ਜਿਹੜੀ ਹੈ ਯੂਰਿਨ ਦੀ 4 to 5 ਹੁੰਦੀ ਹੈ, 5 to 8 that is 4.5 to 8 is a normal specific pH ਯੂਰਿਨ ਦੀ। ਫੈਕਟਰਸ ਕਿਹੜੇ ਇਫੈਕਟ ਕਰਦੇ ਨੇ ਯੂਰੀਨਰੀ ਐਲੀਮੀਨੇਸ਼ਨ ਨੂੰ? ਏਜ ਵੈਰੀ ਇੰਪੋਰਟੈਂਟ। ਇਨਫੈਂਟਸ ਜਿਹੜੇ ਨੇ, ਛੋਟੇ ਬੱਚੇ ਜਿਹੜੇ ਆ
1 ਮੰਥ ਤੋਂ 1 ਈਅਰ ਤੱਕ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਜਿਹੜੀ ਯੂਰੀਨੇਸ਼ਨ ਆ ਦੈਟਸ ਡਿਫਰੈਂਟ, ਉਹ ਡਿਫਰੈਂਟ ਹੁੰਦੀ ਆ। ਉਹਨਾਂ ਦਾ ਇਮੈਚੁਰ ਕੰਟਰੋਲ ਹੁੰਦਾ ਆ, ਇਸ ਕਰਕੇ ਜਿਹੜੇ ਇਨਫੈਂਟਸ ਨੇ ਉਹਨਾਂ ਦੀ ਐਲੀਮੀਨੇਸ਼ਨ ਜਿਹੜੀ ਆ ਉਹ ਨਾਟ ਕੰਟਰੋਲਡ, ਉਹ ਕੰਟਰੋਲ ਨਹੀਂ ਕਰ ਪਾਉਂਦੇ, ਸੋ ਉਹ ਯੂਰੀਨੇਟ ਕਰ ਦਿੰਦੇ ਆ। 올ਡਰ ਐਡਲਟਸ ਦੇ ਜਿਹੜੇ ਨੇ ਉਹਨਾਂ ਦੇ ਵੀ ਯੂਰੀਨਰੀ ਐਲੀਮੀਨੇਸ਼ਨ ਜਿਹੜੀ ਆ ਉਹ ਅਫੈਕਟਡ ਹੁੰਦੀ ਆ, ਕਿਉਂਕਿ ਜਿਹੜੇ 올ਡਰ ਐਡਲਟਸ ਨੇ ਉਹਨਾਂ ਨੂੰ ਨੋਕਚੂਰੀਆ ਹੁੰਦਾ ਆ, ਫ੍ਰੀਕੁਐਂਸੀ ਆਫ ਯੂਰਿਨ ਹੋ ਸਕਦੀ ਹੈ, ਯੂਰਿਨ ਰਿਟੈਂਸ਼ਨ ਵੀ ਹੋ ਸਕਦੀ ਆ। ਸੋ ਉਹਨਾਂ ਨੂੰ ਨਹੀਂ ਪਤਾ ਲੱਗਦਾ, ਦੇ ਡੂ ਨਾਟ ਅੰਡਰਸਟੈਂਡ ਕਿ ਉਹਨਾਂ ਦਾ ਕੰਟਰੋਲ ਜਿਹੜਾ ਹੈ ਵੋਲੰਟਰੀਲੀ ਨਹੀਂ ਰਹਿੰਦਾ ਉਹਨਾਂ ਦੇ ਯੂਰਿਨ ਤੇ ਉਹਨਾਂ ਦਾ ਯੂਰਿਨ ਪਾਸ ਹੋ ਜਾਂਦਾ ਹੈ। ਇਸ ਕਰਕੇ ਯੂਰੀਨਰੀ ਐਲੀਮੀਨੇਸ਼ਨ ਤੇ ਏਜ ਇਫੈਕਟ ਕਰਦੀ ਆ। ਇਨਫੈਂਟਸ ਜਿਹੜੇ ਨੇ ਦੇ ਕੈਨ ਨਾਟ ਕੰਟਰੋਲ देयर ਯੂਰੀਨੇਸ਼ਨ ਐਂਡ 올ਡਰ ਐਡਲਟਸ ਦੇ ਕੈਨ ਨਾਟ ਕੰਟਰੋਲ देयर ਯੂਰੀਨੇਸ਼ਨ। ਡਾਈਟ ਐਂਡ ਫਲੂਇਡ ਇਹ ਵੱਧ ਘਟ ਸਕਦੀ ਹੈ ਇਹਨਾਂ ਦੇ ਵਿੱਚ। ਅਗਰ ਕੈਫੀਨ ਲੈ ਰਹੇ ਹੋ, ਐਲਕੋਹਲ ਲੈ ਰਹੇ ਹੋ ਤਾਂ ਯੂਰਿਨ ਇਨਟੇਕ ਵੱਧ ਜਾਂਦਾ ਆ। ਅਗਰ ਫਲੂਇਡ ਘਟ ਜਾਏ ਬਾਡੀ ਦੇ ਵਿੱਚ, ਕੋਈ ਪਰਸਨ ਫਲੂਇਡ ਨਹੀਂ ਪ੍ਰੋਪਰ ਲੈ ਪਾ ਰਿਹਾ, ਡਾਈਟ ਇਵੇਂ ਦੀ ਹੈ ਜਿਹਦੇ ਵਿੱਚ ਫਲੂਇਡ ਪ੍ਰੋਪਰ ਨਹੀਂ ਆ, ਤਾਂ ਡੀਹਾਈਡਰੇਸ਼ਨ ਹੋ ਜਾਂਦੀ, ਜਿਹਦੇ ਕਰਕੇ ਯੂਰਿਨ ਆਊਟਪੁੱਟ ਘਟ ਜਾਂਦੀ ਹੈ। ਸੋ ਨੈਕਸਟ ਅਸੀਂ ਦੇਖਾਂਗੇ ਕੁਝ ਮੈਡੀਸਿਨਸ ਨੇ ਜਿਹੜੀਆਂ ਯੂਰੀਨਰੀ ਜਿਹੜੀ ਹੈ ਐਲੀਮੀਨੇਸ਼ਨ ਆ ਉਹਨੂੰ ਇਫੈਕਟ ਕਰਦੀਆਂ ਨੇ। ਸਭ ਤੋਂ ਪਹਿਲੇ ਅਸੀਂ ਦੇਖਾਂਗੇ ਡਾਇਊਰੈਟਿਕਸ। ਡਾਇਊਰੈਟਿਕਸ ਜਿਹੜੇ ਨੇ ਇਹ ਕੀ ਕਰਦੇ ਨੇ, ਇਹਨਾਂ ਦਾ ਕੀ ਇਫੈਕਟ ਹੁੰਦਾ ਹੈ। ਡਾਇਊਰੈਟਿਕਸ ਜਿਹੜੇ ਨੇ ਇਹ ਪੋਲੀਯੂਰੀਆ ਕਾਜ਼ ਕਰ ਦਿੰਦੇ ਨੇ। ਵਾਟ ਇਜ਼ ਪੋਲੀਯੂਰੀਆ? मैम पॉलीयूरिया मतलब एक्स्ट्रा यूरिन, मतलब यूरिन पास ਹੁੰਦਾ ਰਹਿੰਦਾ ਬਹੁਤ ਜ਼ਿਆਦਾ। ਪੋਲੀਯੂਰੀਆ is normally ਬੀਪੀ ਵਧੇ ਚ ਘਟਾ ਦਿੰਦੇ। polyuria is normally caused by some medication, ਜਿਵੇਂ ਡਾਇਊਰੈਟਿਕਸ। ਅਗਰ ਪੇਸ਼ੈਂਟ ਪਰਸਨ ਡਾਇਊਰੈਟਿਕਸ ਤੇ ਆ ਤੇ ਉਹਨੂੰ ਪੋਲੀਯੂਰੀਆ ਹੋਣ ਦੇ ਚਾਂਸਸ ਜਿਹੜੇ ਨੇ ਉਹ ਹਾਈ ਹੁੰਦੇ ਨੇ। ਪੋਲੀਯੂਰੀਆ ਮੀਨਸ ਐਕਸੈਸਿਵ ਯੂਰਿਨ, ਠੀਕ ਹੈ। ਐਂਟੀਕੋਲਿਨਰਜਿਕਸ ਲੈ ਰਿਹਾ ਅਗਰ ਕੋਈ ਪਰਸਨ, ਅਗਰ ਪੇਸ਼ੈਂਟ ਐਂਟੀਕੋਲਿਨਰਜਿਕਸ ਤੇ ਆ ਤੇ ਉਹਨੂੰ ਰਿਟੈਂਸ਼ਨ ਹੋ ਜਾਏਗੀ ਯੂਰਿਨ ਦੀ। ਰਿਟੈਂਸ਼ਨ ਮੀਨਸ ਰੁਕ ਜਾਂਦਾ ਯੂਰਿਨ, ਯੂਰਿਨ ਪਾਸ ਨਹੀਂ ਕਰ ਪਾਉਂਦਾ। ਰਿਫੈਂਪਿਨ ਅਗਰ ਪੇਸ਼ੈਂਟ ਲੈ ਰਿਹਾ ਆ, ਦਿਸ ਇਜ਼ ਅ ਮੈਡੀਕੇਸ਼ਨ, ਐਂਡ ਦੈਨ ਵੀ ਕੈਨ ਸੀ ਕਿ ਜਿਹੜਾ ਯੂਰਿਨ ਦਾ ਕਲਰ ਆ ਉਹ ਰੈਡ ਔਰੇਂਜ ਕਲਰ ਹੋ ਜਾਂਦਾ, ਕਲਰ ਚੇਂਜ ਹੋ ਜਾਂਦਾ ਆ। ਸੋ ਇਹ 3 ਮੈਡੀਕੇਸ਼ਨਸ ਮੋਸਟ ਇੰਪੋਰਟੈਂਟ ਨੇ ਜਿਹੜੀਆਂ ਕਿ ਸਾਨੂੰ ਐਗਜ਼ਾਮ ਦੇ ਵਿੱਚ ਪੁੱਛੀਆਂ ਜਾ ਸਕਦੀਆਂ ਨੇ ਕਿ ਕਿਹੜੀ ਮੈਡੀਸਿਨਸ। ਅਗਰ ਪੇਸ਼ੈਂਟ, ਅਗਰ ਸਾਨੂੰ ਇਸ ਤਰ੍ਹਾਂ ਦਾ ਕੁਐਸਚਨ ਆਉਂਦਾ ਕਿ ਪੇਸ਼ੈਂਟ ਇਜ਼ ਔਨ ਰਿਫੈਂਪਿਨ ਐਂਡ ਪੇਸ਼ੈਂਟ ਰਿਫੈਂਪਿਨ ਲੈ ਰਿਹਾ, ਇਟ ਇਜ਼ ਅ ਕਲਾਸ ਆਫ ਮੈਡੀਸਿਨਸ, ਜਿਹੜੀ ਐਂਟੀਬਾਇਓਟਿਕਸ ਦੀ ਕਲਾਸ ਆ, ਜਿਹੜੇ ਕਿ ਯੂਰਿਨ ਦਾ ਕਲਰ ਚੇਂਜ ਕਰ ਦਿੰਦੇ ਨੇ। ਇਸ ਕਰਕੇ ਸਾਨੂੰ ਇਸ ਮੈਡੀਸਿਨ ਦਾ ਪਤਾ ਹੋਣਾ ਚਾਹੀਦਾ। ਅਗਰ ਇਸ ਮੈਡੀਸਿਨ ਤੇ ਆ ਪੇਸ਼ੈਂਟ ਔਰ ਉਹਦੇ ਯੂਰਿਨ ਦਾ ਕਲਰ ਜਿਹੜਾ ਹੈ ਉਹ ਰੈਡ ਔਰੇਂਜ ਆ, that means this is because of the medicine. So activity position is also affecting, ਇਹ ਵੀ ਫੈਕਟਰ ਆ ਇੱਕ ਜਿਹੜਾ ਕਿ ਯੂਰਿਨਰੀ ਐਲੀਮੀਨੇਸ਼ਨ ਨੂੰ ਚੇਂਜ ਕਰਦਾ ਆ, ਠੀਕ ਹੈ। ਔਰ ਅਗਰ ਐਕਟੀਵਿਟੀ ਪੋਜੀਸ਼ਨ ਜਿਹੜੀ, ਅਗਰ ਪਰਸਨ ਇਮੋਬਿਲਿਟੀ ਆ, ਪੇਸ਼ੈਂਟ ਮੂਵ ਨਹੀਂ ਕਰ ਪਾ ਰਿਹਾ, ਚੱਲ ਨਹੀਂ ਪਾ ਰਿਹਾ, ਤੁਰ ਫਿਰ ਨਹੀਂ ਪਾ ਰਿਹਾ, ਤੇ ਉਹਦਾ ਜਿਹੜਾ ਯੂਰਿਨ ਆ ਉਹ ਰਿਟੈਂਸ਼ਨ ਹੋਣ ਦੇ ਚਾਂਸਸ ਜ਼ਿਆਦਾ ਹਾਈ ਹੁੰਦੇ ਨੇ, ਠੀਕ ਹੈ। ਸਾਈਕੋਲੋਜੀਕਲੀ ਸਟ੍ਰੈਸ ਦੇ ਵਿੱਚ ਯੂਰਿਨਰੀ ਅਰਜੈਂਸੀ ਹੁੰਦੀ ਹੈ, ਬਹੁਤ ਜ਼ਿਆਦਾ ਯੂਰਿਨ ਪਾਸ ਕਰਨ ਦੀ ਅਰਜੈਂਸੀ ਹੁੰਦੀ, ਬਾਰ-ਬਾਰ ਯੂਰਿਨ ਆਉਂਦਾ ਅਗਰ ਕਿਸੇ ਪਰਸਨ ਨੂੰ ਸਟ੍ਰੈਸ ਆ। ਅਗਰ ਕੋਈ ਐਮਬੈਰਸਮੈਂਟ ਵਾਲੀ ਸਿਚੁਏਸ਼ਨ ਚੱਲ ਰਹੀ ਹੈ ਜਿਹਦੇ ਵਿੱਚ ਉਹ ਐਮਬੈਰਸਮੈਂਟ ਫੀਲ ਕਰ ਰਿਹਾ, ਤਾਂ ਨਾਰਮਲੀ ਜਿਹੜਾ ਹੈ ਉਹ ਯੂਰਿਨ ਰਿਟੈਂਸ਼ਨ ਹੁੰਦੀ ਹੈ। ਸਰਜਰੀ ਦੇ ਵਿੱਚ ਵੀ ਔਰ ਜਾਂ ਕਿਸੇ ਐਨਸਥੈਟਿਕ ਇਫੈਕਟ ਦੇ ਅੰਡਰ ਜਿਹੜਾ ਆ ਉਹ ਮੈਕਚੁਰੇਸ਼ਨ ਰਿਫਲੈਕਸ ਮੀਨਸ ਯੂਰਿਨ ਪਾਸ ਕਰਨ ਦਾ ਜਿਹੜਾ ਸਾਡੀ ਬਾਡੀ ਦਾ ਨੈਚੁਰਲ ਰਿਫਲੈਕਸ ਆ ਉਹ ਸਪਰੈਸ ਹੋ ਜਾਂਦਾ, ਘਟ ਜਾਂਦਾ ਹੈ, ਜਿਹਦੇ ਕਰਕੇ ਯੂਰਿਨ ਰਿਟੈਂਸ਼ਨ ਹੋ ਜਾਂਦੀ ਹੈ। ਅਗਰ ਕਿਸੇ ਦੀ ਸਰਜਰੀ ਹੋਈ ਹੈ ਜਾਂ ਉਹਨੂੰ ਅਸੀਂ ਐਨਸਥੀਸੀਆ ਦਿੱਤਾ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਯੂਰਿਨ ਰਿਟੈਂਸ਼ਨ ਦੇ ਚਾਂਸਸ ਜ਼ਿਆਦਾ ਨੇ। ਜਦੋਂ ਕੁਐਸਚਨਸ ਇਹ ਵਾਲੇ ਪੁਆਇੰਟਸ ਆਉਂਦੇ ਤੇ ਇਹਨਾਂ ਨੂੰ ਧਿਆਨ ਨਾਲ ਸਮਝਣਾ ਹੈ, ਠੀਕ ਹੈ। Alteration in urinary system, very important. Polyuria, you can see if urine is more than 2500 ml ਤੋਂ ਜ਼ਿਆਦਾ ਹੋ ਜਾਵੇ urine ਤੇ ਉਹਨੂੰ ਕਿਹਾ ਜਾਂਦਾ ਪੋਲੀਯੂਰੀਆ। ਓਲੀਗੂਰੀਆ ਇਜ਼ ਅਗਰ ਯੂਰਿਨ ਪ੍ਰੋਡਕਸ਼ਨ ਜਿਹੜੀ 400 ml ਤੋਂ ਘਟ ਗਈ ਆ ਇੱਕ ਦਿਨ ਦੇ ਵਿੱਚ, ਐਂਡ ਯੂਰੀਆ ਲੈਸ ਦੈਨ 100 ਮੀਨਸ ਆਲਮੋਸਟ ਕੋਈ ਯੂਰਿਨ ਪਾਸ ਨਹੀਂ ਕਰ ਪਾ ਰਿਹਾ ਪੇਸ਼ੈਂਟ ਇਨ 24 ਆਵਰਸ, ਇਟ ਇਜ਼ ਲੈਸ ਦੈਨ 100 ml, ਉਹਨੂੰ ਐਨਯੂਰੀਆ ਕਹਿੰਦੇ ਆ। ਨੋਕਚੂਰੀਆ, ਫ੍ਰੀਕੁਐਂਟ ਨਾਈਟ ਅਵੋਇਡਿੰਗ, ਬਾਰ-ਬਾਰ ਰਾਤ ਨੂੰ ਨਾਈਟ ਦੇ ਵਿੱਚ ਯੂਰਿਨ ਪਾਸ ਕਰਨ ਜਾਣਾ। ਐਨੂਰੈਸਿਸ ਮੀਨਸ ਇਨਵੋਲੰਟਰੀ ਯੂਰੀਨੇਸ਼ਨ,
एनुरेसिस की हुंदा ओल्ड एज और छोटे बच्चों च हुंदा आ, मीनस इनवॉलंटरी यूरिनेशन स्पैशली इन चिल्ड्रन एंड ओल्डर पीपल, क्योंकि उन्हां दी वॉलंटरीली कंट्रोल नहीं रहिंदा यूरिन ते। यूरिनरी रिटेंशन मीनस कुछ यूरिन जिहड़ा आ तुसी जिहड़ा पेशेंट आ ओहदे ब्लैडर दे विच रिटेन हो जांदा है, पूरा यूरिन पास आउट नहीं कर पाउंदा। इनकॉन्टिनेंस दीयां टाइप्स जिहड़ियां ने स्ट्रेस, अर्ज, ओवरफ्लो, फंक्शनल एंड रिफ्लैक्स। इनकॉन्टिनेंस मीनस पेशेंट जिहड़ा आ ਉਹ ਆਪਣੇ यूरिन ਨੂੰ ਹੋਲਡ नहीं कर पा रहा, कंट्रोल नहीं कर पा रहा, और इनकॉन्टिनेंस आ ਉਹ ਬਾਰ-ਬਾਰ ਉਹਦਾ यूरिन पास हो रहा, ਜਿਵੇਂ ਕਿ ਐਗਜ਼ਰਸ਼ਨ ਜਾਂ ਸਟ੍ਰੈਸ ਨਾਲ, ਜਿਵੇਂ ਕਫ ਕਰ ਰਿਹਾ ਆ ਜਾਂ ਕੋਈ ਬਹੁਤ ਐਕਸਟ੍ਰੀਮ ਵਰਕ ਕਰ ਰਿਹਾ, ਕੋਈ ਹੈਵੀ ਵਰਕ ਕਰ ਰਿਹਾ, ਕੋਈ ਐਗਜ਼ਰਸ਼ਨ ਨਾਲੋਂ ਥਕਾਵਟ ਜ਼ਿਆਦਾ ਹੋ ਰਹੀ ਹੈ, ਫਿਜ਼ੀਕਲ ਐਕਟੀਵਿਟੀ ਵੱਧ ਗਈ ਹੈ। अर्ज सडन अर्ज आ जाती, ओवर एक्टिव ब्लैडर होवे जो ब्लैडर ओवर एक्टिव आ ड्यू टू मैनी रीजन ये होंदा आ। ओवरफ्लो ड्रिबलिंग हो, जे यूरिन वीक स्ट्रीम आ यूरिन दी, यूरिनरी सिस्टम जिहड़ा आ जिहड़े ओहदे ऑर्गन ने जिहड़ा ओहदा ब्लैडर आ वो होल्ड नहीं कर पा रहा यूरिन नूं, ठीक है, और यूरिन दी ड्रिबलिंग होनी शुरू हो जाती है, थोड़ा थोड़ा यूरिन जिहड़ा वो निकलना शुरू हो जाता है। फंक्शनल मीनस मोबिलिटी, कॉग्निटिव प्रॉब्लम्स, साइकोलॉजिकली मैंटली जिहड़ा पर्सन आ या तो मोबिलिटी बहुत ज़्यादा या मैंटली जिहड़ा ट्रेनिंग नहीं आ कि वो अपने माइंड नूं कंट्रोल कर पाए कि वो यूरिन नूं होल्ड कर सकता है ज़्यादा टाइम तक। एंड रिफ्लैक्स इज न्यूरोजेनिक, न्यूरोजेनिक मीनस देयर इज सम न्यूरोजेनिक प्रॉब्लम जिहदे करके जिहड़ा ओहदा रिफ्लैक्स है यूरिन नूं होल्ड करन दा वो वीक आ और यूरिन जिहड़ा आ ओहदा पर्सन दा पास आउट हो रहा। नैक्सट इज द यूरिनरी ट्रैक इन्फेक्शंस के बारे डिस्कस करांगे। UTI ਕੀ ਹੁੰਦਾ? यूरिनरी एलिमिनेशन ਦੇ ਵਿੱਚ UTI is very important। UTI cause ਕਿਵੇਂ ਹੁੰਦਾ? कैथेटराइजेशन। कैथेटराइजेशन ਜਦੋਂ ਪਰਸਨ ਨੂੰ ਦ ਪਰਸਨ ਜਿਹੜਾ ਆ ਪੇਸ਼ੈਂਟ ਹੈ ਜਿਹੜਾ ਉਹ ਮੂਵ ਨਹੀਂ ਕਰ ਸਕਦਾ ਜਾਂ ਉਹਦੀ ਸਰਜਰੀ ਆ ਜਾਂ देयर इज अ ਕੰਡੀਸ਼ਨ ਕਿ ਉਹ ਮੂਵ ਕਰਕੇ ਨਹੀਂ ਜਾ ਸਕਦਾ ਵਾਸ਼ਰੂਮ ਤੱਕ, ਤਾਂ ਉਹਨੂੰ ਕੈਥੇਟਰਾਈਜ਼ ਕੀਤਾ ਜਾਂਦਾ ਆ, ਠੀਕ ਹੈ। ਇਹਦੇ ਕਰਕੇ UTI ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੋ ਜਾਂਦੇ ਨੇ। ਪੂਅਰ ਹਾਈਜੀਨ ਦੇ ਕਰਕੇ ਵੀ ਹੁੰਦਾ, ਐਂਡ ਕਾਜ਼ੇਟਿਵ ਜਿਹੜਾ एजेंट आ दैट इज ई कोलाई। सिम्पटम्स की ने? डिस्यूरिया, फ्रीक्वेंसी, अर्जेंसी, जिवें मैं दस्सिया फ्रीक्वेंसी मीनस बार बार यूरिन आना, अर्जेंसी कंट्रोल ना कर पाना यूरिन दा, इवें लगना कि ब्लैडर इज स्टिल फुल, क्लाउडी फाउल यूरिन, फीवर, अगर पायलोनेफ्राइटिस है तो फीवर भी हो जाता है UTI दे विच। नर्सिंग केयर इज द मोस्ट इंपॉर्टेंट पार्ट, जिहदे विच तुहानूं पता होना चाहिए कि जे किसी नूं UTI आ ਤਾਂ ਉਹਦਾ ਫਲੂਇਡ ਜਿਹੜਾ ਆ ਉਹ ਇਨਕਰੀਜ਼ ਕੀਤਾ ਜਾਂਦਾ। ਕ੍ਰੈਨਬੈਰੀ ਜੂਸ ਦਿੱਤਾ ਜਾਂਦਾ, ਐਂਟੀਬਾਇਓਟਿਕਸ ਜੋ ਵੀ ਆਰਡਰ ਨੇ ਐਜ਼ ਪਰ ਫਿਜ਼ੀਸ਼ੀਅਨ। ਪੈਰੀਨੀਅਲ ਹਾਈਜੀਨ ਬਹੁਤ ਇੰਪੋਰਟੈਂਟ ਹੈ। फ्रंट टू बैक cleaning, I repeat, front to back cleaning, not from the anal area to the urinal area to anal area cleaning ਜਿਹੜੀ इंपॉर्टेंट है। एंड डायग्नोसिस अगर करना होवे ਤਾਂ यूरिन एनालिसिस, यूरिन कल्चर एंड सेंसिटिविटी ਜਿਹੜੀ ਆ ਉਹ ਕੀਤੀ ਜਾਂਦੀ ਆ। एंड 24 hours urine specimen collect ਕੀਤਾ ਜਾਂਦਾ for creatinine clearance, bladder scan, imaging ਜਿਸ ਦੇ ਵਿੱਚ ਅਸੀਂ cystoscopy, renal ultrasound and IVP ਕਰਦੇ ਹਾਂ। IVP ਦੇ ਬਾਰੇ ਕੁਝ ਆਈਡੀਆ ਹੈਗਾ? what is IVP? IVP Okay, I will tell you what is cystoscopy। मैम वो ब्लैडर ਦੇ ਅੰਦਰ ਮਤਲਬ ਸਕੈਨਿੰਗ ਹੁੰਦੀ ਆ, ਸਕੋਪੀ ਕਰਦੇ ਕੈਮਰਾ ਪਾ ਕੇ ਸਿਸਟੋਸਕੋਪੀ। Yes, and the renal ultrasound is also important, and IVP is intravenous pyelogram। It is a ਇਹ ਵੀ diagnostic test ਹੈ। ਐਕਸ-ਰੇ ਕੀਤਾ ਜਾਂਦਾ ਹੈ ਆ, it is a diagnostic X-ray test ਜਿਹਦੇ ਵਿੱਚ ਅਸੀਂ ਕੰਟਰਾਸਟ ਡਾਈ ਜਿਹੜੀ ਆ ਉਹ ਯੂਜ਼ ਕਰਦੇ ਆ to visualize the kidneys, ureters, bladders to detect conditions ਜਿਵੇਂ ਕਿ ਐਕਸ-ਰੇ ਕਰਕੇ ਚੈੱਕ ਕੀਤੀਆਂ ਜਾਂਦੀਆਂ ਕਿਡਨੀ ਸਟੋਨਸ ਤਾਂ ਨਹੀਂ ਹੈਗੀਆਂ, ठीक है, पेशेंट ਨੂੰ ट्यूमर्स ਤਾਂ ਨਹੀਂ ਆ ਜਾਂ ਕੋਈ ਬਲੋਕੇਜ ਤਾਂ ਨਹੀਂ ਆ ਟਿਊਬਸ ਦੀ, ਠੀਕ ਹੈ। ਇਟ ਇਜ਼ ਐਸੋਸੀਏਟਡ ਵਿਦ UTI ਐਂਡ ਫਲੈਂਕ ਪੇਨ ਅਗਰ ਕਿਸੇ ਨੂੰ ਹੋ ਰਹੀ ਆ ਤਾਂ ਉਸ ਟਾਈਮ ਇਹ ਜਿਹੜੀ ਆ IVP ਕੀਤੀ ਜਾਂਦੀ ਹੈ, ਮੀਨਸ ਇੰਟਰਾਵੀਨਸ ਪਾਇਲੋਗ੍ਰਾਮ ਕੀਤਾ ਜਾਂਦਾ ਹੈ, ਠੀਕ ਹੈ। ਐਂਡ ਨਰਸਿੰਗ ਇੰਟਰਵੈਂਸ਼ਨਸ ਪ੍ਰਮੋਟਸ ਨॉर्मल voiding, ਪ੍ਰਮੋਟ ਕਰਨੀ ਹੈ। Privacy is important in normal voiding, positioning, running water, sometime अगर किसी ने UTI यूरिन पास नहीं कर पा रहा ਤਾਂ ਰਨਿੰਗ ਵਾਟਰ, ਟੈਪ ਵਾਟਰ ਚਲਾ ਦਿੱਤਾ ਜਾਂਦਾ ਆ ਤਾਂ ਕਿ ਜਿਹੜਾ ਪਰਸਨ ਆ ਉਹ ਯੂਰਿਨ ਪਾਸ ਕਰ ਸਕੇ। ਵਾਰਮ ਵਾਟਰ ਓਵਰ ਦਾ ਪੈਰੀਨੀਅਮ, ਪੈਰੀਨੀਅਮ ਦੇ ਉੱਪਰ ਅਗਰ ਵਾਰਮ ਵਾਟਰ ਪਾਇਆ ਜਾਵੇ, ਉਹਨੂੰ ਫਲਸ਼ ਕੀਤਾ ਜਾਵੇ, ਨਾਟ ਸੋ ਮਚ ਵਾਰਮ ਵਾਟਰ ਜਿਹੜਾ ਆ ਥੋੜਾ ਥੋੜਾ ਕਰਕੇ ਪੈਰੀਨੀਅਮ ਦੇ ਉੱਪਰ ਪਾਇਆ ਜਾਵੇ ਤਾਂ ਵੀ ਪੇਸ਼ੈਂਟ ਜਿਹੜਾ ਆ ਉਹ ਨੋਰਮਲ ਵਾਇਡਿੰਗ ਕਰ ਸਕਦਾ ਆ।
ਬਲੈਡਰ ਟ੍ਰੇਨਿੰਗ ਇਜ਼ ਵੈਰੀ ਇੰਪੋਰਟੈਂਟ, ਠੀਕ ਹੈ। ਐਂਡ ਐਵਰੀ 2 to 3 ਆਵਰਸ ਜਿਹੜੀ ਆ ਵਾਰਡਿੰਗ ਸ਼ਡਿਊਲ ਸੈੱਟ ਕੀਤਾ ਜਾਂਦਾ ਹੈ। ਵਾਰਡਿੰਗ ਸ਼ਡਿਊਲ ਜਿਹੜਾ ਆ that means ਕਿ ਤੁਸੀਂ 2 ਆਵਰਸ ਬਾਅਦ ਜਾਂ 3 ਆਵਰਸ ਬਾਅਦ ਯੂਰਿਨ ਪਾਸ ਕਰਨਾ ਹੀ ਕਰਨਾ ਹੈ। ਕੈਥੇਟਰ ਕੇਅਰ ਇਜ਼ ਇੰਪੋਰਟੈਂਟ। ਅਗਰ ਕੈਥੇਟਰ ਕੇਅਰ ਕੀ ਕਰ ਰਹੇ ਹਾਂ ਤਾਂ ਸਟਰਾਈਲ ਟੈਕਨੀਕ ਫॉर ਇੰਸਰਸ਼ਨ, ਐਗਜ਼ਾਮ 'ਚ ਕੁਐਸਚਨ ਆਉਂਦਾ ਹੈ, ਐਨਕਲੈਕਸ ਦੇ ਵਿੱਚ ਵੀ ਪੁੱਛਿਆ ਜਾਂਦਾ ਹੈ ਕਿ ਕਲੀਨ ਕੈਥੇਟਰ, ਕਲੀਨ ਤੋਂ ਕਨਫਿਊਜ਼ ਨਹੀਂ ਹੋਣਾ। ਕੈਥੇਟਰਾਈਜ਼ੇਸ਼ਨ ਜਿਹੜੀ ਯੂਰੀਨਰੀ ਕੈਥੇਟਰਾਈਜ਼ੇਸ਼ਨ ਆ, ਕਲੀਨ ਕੈਥੇਟਰ ਨਹੀਂ ਸਟਰਾਈਲ ਕੈਥੇਟਰ ਯੂਜ਼ ਕੀਤਾ ਜਾਂਦਾ ਆ। ਐਂਡ ਜਦੋਂ ਯੂਰੀਨਰੀ ਕੈਥੇਟਰਾਈਜ਼ੇਸ਼ਨ ਕੀਤੀ ਜਾਂਦੀ ਆ ਤਾਂ ਨਾਨ ਡੋਮੀਨੇਟ ਹੈਂਡ ਨਾਲ ਜਿਹੜਾ ਮੀਟਸ ਆ, ਅਗਰ ਫੀਮੇਲ ਯੂਰੀਨਰੀ ਕੈਥੇਟਰਾਈਜ਼ੇਸ਼ਨ ਹੋ ਰਹੀ ਆ ਤਾਂ ਨਾਨ ਡੋਮੀਨੇਟਿੰਗ ਹੈਂਡ ਦੇ ਨਾਲ ਆਪਾਂ ਜਿਹੜਾ ਹੈ ਉਹਨੂੰ ਆਪਾਂ ਜਿਹੜਾ ਮੀਟਸ ਆ ਉਹਨੂੰ ਆਪਾਂ ਓਪਨ ਕਰਦੇ ਹਾਂ, ਠੀਕ ਹੈ। ਇਹ ਮੈਂ ਤੁਹਾਨੂੰ ਕੈਥੇਟਰਾਈਜ਼ੇਸ਼ਨ 'ਚ ਸਮਝਾਵਾਂਗੀ ਕਿ ਜਿਹੜਾ ਤੁਹਾਡਾ ਡੋਮੀਨੇਟਿੰਗ ਹੈਂਡ ਆ ਉਹਨੂੰ ਤੁਸੀਂ ਡਰਟੀ ਨਹੀਂ ਹੋਣ ਦੇਣਾ, ਜਿਹੜਾ ਨਾਨ ਡੋਮੀਨੇਟਿੰਗ ਹੈਂਡ ਆ ਉਹਨੂੰ, ਕਿਉਂਕਿ ਡੋਮੀਨੇਟਿੰਗ ਹੈਂਡ ਨਾਲ ਤੁਸੀਂ ਕੈਥੇਟਰ ਨੂੰ ਜਿਹੜਾ ਆ ਉਹ ਹੈਂਡਲ ਕਰ ਰਹੇ ਹੋ। ਸੋ ਅਗਰ ਫੋਰ ਐਗਜ਼ਾਮਪਲ ਤੁਸੀਂ ਰਾਈਟ ਹੈਂਡਡ ਹੋ, ਤੁਸੀਂ ਇਹਨੂੰ ਕੰਟੈਮੀਨੇਟ ਨਹੀਂ ਹੋਣ ਦੇਣਾ, ਲੈਫਟ ਹੈਂਡ ਦੇ ਨਾਲ ਤੁਸੀਂ ਜਿਹੜੇ ਰਿਪਰੋਡਕਟਿਵ ਆਰਗਨਸ ਨੇ ਉਹਨਾਂ ਨੂੰ ਹੈਂਡਲ ਕਰਨਾ ਹੈ। ਅਗਰ ਪੇਸ਼ੈਂਟ ਦੀ ਤੁਸੀਂ ਪੇਸ਼ੈਂਟ ਲੈਫਟ ਸੌਰੀ ਜਿਹੜਾ ਅਗਰ ਨਰਸ ਲੈਫਟ ਹੈਂਡਡ ਆ ਤਾਂ ਉਹ ਲੈਫਟ ਜਿਹੜਾ ਹੈਂਡ ਆ ਉਹਨੂੰ ਜ਼ਿਆਦਾ ਯੂਜ਼ ਕਰੇਗੀ ਔਰ ਰਾਈਟ ਹੈਂਡ ਨੂੰ ਕੰਟੈਮੀਨੇਟ ਨਹੀਂ ਹੋਣ ਦੇਗੀ। ਔਰ ਅਗਰ ਨਰਸ ਰਾਈਟ ਹੈਂਡਡ ਆ ਤੇ ਉਹ ਰਾਈਟ ਹੈਂਡ ਜਿਹੜਾ ਆ ਉਹਦੇ ਨਾਲ ਸਾਰਾ ਪ੍ਰੋਸੀਜਰ ਕਰੇਗੀ ਔਰ ਲੈਫਟ ਹੈਂਡ ਜਿਹੜਾ ਆ ਉਹਨੂੰ ਕੰਟੈਮੀਨੇਟ ਕਰ ਸਕਦੀ ਹੈ, ਠੀਕ ਹੈ। ਸੋ ਮੈਂ ਰਿਪੀਟ ਕਰਦੀ ਹਾਂ ਦੁਬਾਰਾ, ਕੈਥੇਟਰਾਈਜ਼ੇਸ਼ਨ ਦਾ ਮੋਸਟ ਇੰਪੋਰਟੈਂਟ ਪੁਆਇੰਟ ਆ ਬੀਇੰਗ ਅ ਨਰਸ, ਅਗਰ ਤੁਸੀਂ ਰਾਈਟ ਹੈਂਡਡ ਹੋ ਤਾਂ ਤੁਸੀਂ ਰਾਈਟ ਹੈਂਡ ਨਾਲ ਕੈਥੇਟਰ ਨੂੰ ਹੈਂਡਲ ਕਰਨਾ, ਲੈਫਟ ਹੈਂਡ ਜਿਹੜਾ ਤੁਹਾਡਾ ਉਹਨੂੰ ਕੰਟੈਮੀਨੇਟ ਕਰ ਸਕਦੇ ਹੋ। ਦੈਟ ਮੀਨਸ ਤੁਸੀਂ ਜਿਹੜਾ ਬਾਕੀ ਹੈਂਡਲਿੰਗ ਆ, ਜਿਹੜੇ ਪੇਸ਼ੈਂਟ ਦੀ ਜਿਹੜੀ ਬੋਡੀ ਨਾਲ ਕੰਟੈਕਟ 'ਚ ਆ ਰਹੇ ਹੋ, ਟੱਚ ਕਰ ਰਹੇ ਹੋ, ਤੁਸੀਂ ਲੈਫਟ ਹੈਂਡ ਨਾਲ ਕਰੋਗੇ, ਰਾਈਟ ਹੈਂਡ ਨਾਲ ਨਹੀਂ ਕਰੋਗੇ, ਠੀਕ ਹੈ। So next back to the main point, catheter care te keep drainage bag below bladder, very important. Why this is important? ਜਿਹੜਾ drainage bag ਹੈ ਜਿਸ 'ਚ urine collect ਹੁੰਦਾ ਉਹ bladder ਦੇ ਲੈਵਲ ਤੋਂ ਥੱਲੇ ਹੋਣਾ ਚਾਹੀਦਾ। What is the reason? ਅਗਰ back flow ਹੋ ਗਿਆ urine ਦਾ ਤਾਂ UTI worse ਹੋ ਜਾਏਗਾ। This is very important, ਠੀਕ ਹੈ। Next, do not disconnect tubing. Disconnect ਨਹੀਂ ਕਰਨਾ tubing ਨੂੰ, never disconnect tubing. Perineal hygiene is important once per shift. That means अगर 6 to 8 hours ਦੀ being a nurse अगर ਤੁਸੀਂ duty ਕਰ ਰਹੇ ਹੋ 6 to 8 hours ਦੀ, at least one time ਜਿਹੜੀ perineal hygiene ਉਹ important ਆ। And how to prevent the UTI? Adequate hydration is important. Adequate hydration ਦੇ ਵਿੱਚ ਆਉਂਦਾ ਹੈ ਕਿ ਅਸੀਂ 1500 to 2000 ml ਜਿਹੜਾ ਫਲੂਇਡ ਆ ਉਹ ਰეკਮੈਂਡ ਕਰਦੇ ਹਾਂ ਤਾਂ ਕਿ ਉਹਦੇ ਨਾਲ ਐਡਿਕੁਏਟ ਹਾਈਡਰੇਸ਼ਨ ਰਵੇ ਔਰ ਜਿਹੜੀ UTI ਆ ਉਹ ਕੰਟਰੋਲਡ ਰਵੇ। ਐਂਡ ਉਹਨੂੰ ਠੀਕ ਕਰਨ ਵਾਸਤੇ ਜਿੰਨਾ ਯੂਰਿਨ ਪਾਸ ਹੋਏਗਾ ਉਨਾ ਹੀ ਬੈਕਟੀਰੀਆ ਬੋਡੀ ਚੋਂ ਬਾਹਰ ਨਿਕਲੇਗਾ, ਅਨਲੈਸ ਕੰਟਰਾਇੰਡੀਕੇਟਡ। ਅਗਰ ਕੰਟਰਾਇੰਡੀਕੇਟਡ, ਅਗਰ ਰੀਨਲ ਪ੍ਰੋਬਲਮ ਆ ਕੋਈ ਕਿਸੇ ਨੂੰ, ਕਿਸੇ ਪੇਸ਼ੈਂਟ ਦਾ ਹੋਲਡ ਕੀਤਾ ਹੋਇਆ ਡਾਕਟਰ ਨੇ, ਅਗਰ ਕੁਐਸਚਨ ਦੇ ਵਿੱਚ ਆ ਜਾਵੇ ਕਿ ਉਹਨੂੰ ਕੋਈ ਉਹਦਾ ਜਿਹੜਾ ਫਲੂਇਡ ਆ ਉਹ ਕੰਟਰਾਇੰਡੀਕੇਟਡ ਆ ਔਰ ਆਪਸ਼ਨਸ 'ਚ ਹੋਵੇ 1500 to 2000 ml ਫਲੂਇਡ ਦਿਓ ਪਰ ਡੇ, ਉਹ ਕੰਟਰਾਡਿਕਟਰੀ ਆ। ਸੋ ਉਸ ਟਾਈਮ ਅਸੀਂ ਫਲੂਇਡ ਉਹਨਾਂ ਨਹੀਂ ਦੇਣਾ। ਅਵੋਇਡ ਟਾਈਟ ਕਲੋਥਿੰਗ, ਯੂਰੀਨੇਟ ਆਫਟਰ ਇੰਟਰਕੋਰਸ। ਅਗਰ husband wife hai, you have to counsel them that after intercourse they have to urinate and it will not give chances of UTI production. UTI nahi hoega. This is important to do that. So this was all about urinary elimination, important points of urinary elimination. I will discuss bowel elimination also.